ਜ਼ਬਰ ਔਰ ਦੋ ਜ਼ਬਰ ਕੇ ਦਰਮਿਆਨ ਫਰਕ ਅੱਛੀ ਤਰ੍ਹਾਂ ਵਾਜਿਆ ਹੋ ਜਾਏ। ਦੋ ਜ਼ਬਰ ਦੋ ਜ਼ੇਰ ਜਾਂ ਦੋ ਔਰ ਦੋ ਪੇਸ਼ ਕੋ ਤਨਵੀਨ ਕਹਿੰਦੇ ਹੈ, ਗੋ ਤਨਵੀਨ ਕਹਿੰਦੇ ਹੈ। ਰੂਪ ਤਨਵੀਨ ਪਰ ਬਾਦੂਕਾਤ ਉਨਾ ਕਿਹਾ ਜਾਂਦਾ ਹੈ। ਨੀਜ ਤਨਵੀਨ ਕਲਮੇ ਕੇ ਆਵਰ ਮੇ ਆਤੀ ਹੈ। ਨਾਕ ਮੇ ਆਵਾਜ਼ ਜਾਨੇ ਕੋ ਗੁਨਾ ਕਹਿੰਦੇ ਹੈ। ਕਾਇਦਾ ਨੰਬਰ ਦੋ, ਕਾਇਦਾ ਨੰਬਰ ਦੋ, ਨਾਕ ਮੇ ਆਵਾਜ਼ ਜਾਨੇ ਕੋ ਗੁਨਾ ਕਹਿੰਦੇ ਹੈ। ਔਰ ਗੁਨਾ ਇੱਕ ਅਲਿਫ ਕੇ ਬਰਾਬਰ ਕਿਹਾ ਜਾਂਦਾ ਹੈ। ਅਦਾਇਤ ਨੰਬਰ ਇੱਕ, ਰਬ ਰੂਬ ਤਨਵੀਨ ਕੇ ਸਾਥ ਜੋ ਅਲਿਫ ਹੁੰਦਾ ਹੈ ਉਹ ਪੜ੍ਹਾ ਨਹੀਂ ਜਾਂਦਾ, ਉਹ ਲਿਖਾ ਨਹੀਂ ਜਾਂਦਾ। ਜੈਸੇ ਬਾ ਦੋ ਦਬਰ ਅਲਿਫ ਪੰਨ ਕੋ ਬਾ ਦੋ ਦਬਰ ਪੰਨ ਪੜ ਔਰ ਤਾ ਦੋ ਦਬਰ ਅਲਿਫ ਤਨ ਕੋ ਤਾ ਦੋ ਦਬਰ ਤਨ। ਹਦਾਇਤ ਨੰਬਰ ਦੋ, ਤਨ ਪੜ੍ਹਾ ਜਾਏਗਾ, ਤਨ ਪੜ੍ਹਾ ਜਾਏਗਾ। ਹਦਾਇਤ ਨੰਬਰ ਦੋ, ਦੋ ਦਬਰਾਈ ਪੰਨ ਕੋ ਪੜੇ ਬਾਦ ਦੋ ਦਬਾਨ ਹੋ ਜਾਏ।